आम आदमी पार्टी वालों प्रेस कॉन्फ्रेंस की जा रही क्या है? पहला तो गवर्नर साहब साढ़े सैशन मनन तैयार नहीं होंगे, जोड़ा काउंसल ऑफ मिनिस्टर बुलाई है। असी सुप्रीम कोर्ट गए, नाल दी नाल गवर्नर ने अपनी जी हामी भरती। फिर असी जो बिल साढ़े डिले किए जा रहे थे लगातार कई कई महीने, ईवन उस फाइनेंस न संबंधित बिल भी सी, तीन अहम बिल सी, उन्होंने रोकया। असी ऑनरेबल सुप्रीम कोर्ट च गए, गवर्नर नाल दी नाल कह दिंदा 30 तरीक नूं साडी जिहड़ी पटीशन लगी सी पंजाब सरकार दी, 29 नूं चिट्ठी आ जांदी 22 जिहड़े बिल है वह तो मैं पास कर रहा। सो अज सुप्रीम कोर्ट के चीफ जस्टिस ने इस गल नूं नोटिस किया कि जदों पंजाब सरकार सुप्रीम कोर्ट आ जांदी तां तुहाडे गवर्नर नाल दी नाल बिल जिहड़े आ क्लीयर कर दिंदे आ। इहदा की मतलब है, की तमाशा लाया अज जो अज भाजपा द्वारा संचालित गवर्नर ऑफिस नू जिस तरीके नाल झाड़ पई आ, ये देश की डेमोक्रेसी की और संविधान की जित है, लोगों की जित है। एक लाइन लास्ट मैं इहदे होर जोड़नी आ, जिहड़ियां साडियां अपोजिशन पार्टियां जिहड़ियां पंजाब दियां तमाम विरोधी पार्टियां, चाहे वह अकाली दल बादल होवे, भाजपा का तो चलो अपने ही गवर्नर है, उन्होंने तो पक्ष पूरना ही पूरना है, तो चाहे प्रताप सिंह भाजपा हो, कांग्रेस हो, इन्हां ने हमेशा जिस तरीके नाल पंजाब दे लोकां दी पिठ ते छुरा मारिया, गवर्नर दे ओले लोके पंजाबी च मैं दसा, गवर्नर दी आड़ लैके ओला लैके पंजाब दे लोकां दी पिठ ते छुरा मारिया, पंजाब दीआं तमाम तार जिहड़ियां अपोजिशन पार्टियां ने उन्हां नूं भी हुण जवाब देना पऊगा, उन्हां नूं पंजाब दे लोकां तों माफ़ी मंगनी पऊगी कि उन्हां दी बदौलत हल्लाशेरी ये गवर्नर नूं दिंदे सी, ओह रोजाना गवर्नर दे पिछे जाके लुक जांदे आ, पंजाब दे लोकां च आउण जोगे नहीं गे। तुहानूं लगदा जे सरकार किते गलत है, ते जाओ ना पंजाब दे लोकां को, तुहानूं पता लग जे, क्योंकि पंजाब दे लोकां नूं पता सरदार भगवंत सिंह मान साहब की जिहड़ी सरकार है, ट्रांसपेरेंसी नाल, अकाउंटेबिलिटी नाल, ईमानदारी नाल काम कर रही है। लेकिन इस तमाम पंजाब दी अपोजिशन पार्टियां दे मूंह ते भी अज एक चपेड़ वजी आ कि जिस तरीके नाल इन्हां ने पंजाब दे लोकां ते पिट ते छुरा मारिया, पंजाब दे आर्थिक नुकसान कीता, पंजाब दे लोकां दे हित लई बनाए गए बिलां नूं जिस तरीके नाल जिहड़े डिले होए आ पिछले कुछ महीनों च, उहदे लई जिम्मेवार जिथे गवर्नर है उहदे नाल नाल पंजाब दीआं तमाम विरोधी पार्टियां वी आ, इन्हां नूं भी जवाब देई, इन्हां दी बणूगी और इन्हां नूं माफ़ी मंगनी चाहीदी पंजाब दे लोकां तों, और आर्थिक नुकसान जिहड़ा होया इहदी भरपाई करनी चाहीदी आ। सो अज इसे करके मैं तुहाडे नाल, क्योंकि ये एक अहम गल सी, गल कॉन्स्टिट्यूशनल पॉइंट ऑफ व्यू नाल इन्ना इंपॉर्टेंट मैटर है कि चुनिया हुई सरकारां नूं किस तरीके नाल भाजपा की मोदी सरकार नॉमीनेटेड गवर्नरां दे राहीं परेशान तंग कर रही है और किते ना किते साडी डेमोक्रेसी नूं ढाल आ रही है। अज उस डेमोक्रेसी की, उस संविधान की, उस जुडिशरी की, उस पंजाब के लोगों की जित हुई है। सो तुहाडा बहुत धन्यवाद, तुहाडा कोई सवाल होवे तो तुसीं कर सकते हो। डेफिनेटली जी, डेफिनेटली ऑनरेबल चीफ मिनिस्टर पंजाब ने ऑलरेडी क्या है, और पंजाब के तमाम लोगों के हितों को लेकर कई तरह के मसलों पर चर्चा और फैसले लेने लिए डेफिनेटली सरकार। देखो इस तरह है, गजड़ माजरा साहब से ये जो केस है वैसे तो बहुत पुराना है, बिफोर कमिंग टू आम आदमी पार्टी, आम आदमी पार्टी आने तो पहले कोई इन्वेस्टिगेशन चल रही थी और उस सिलसिले च जिहड़ा आ ईडी ने इस तरीके का एक्शन लिया आ। पर मैनू लगता है भी जिस तरीके नाल उन्हां नू एक पब्लिक रैली च लोकां वर्करां दी मीटिंग चों इनफोर्समेंट डायरेक्टरेट ने चुक के लिया, ये किते ना किते भाजपा की एक जिहड़ी ओह पॉलिटिक्स है कि डराया भी जावे, धमकाया भी जावे, आम आदमी पार्टी नू डिफेम भी किया जावे,
ਉਹ ਵੀ ਕਿਤੇ ਨਾ ਕਿਤੇ ਪੱਖ ਨਜ਼ਰ ਆਉਂਦਾ। ਮੈਂ ਹਿੰਦੀ ਚ ਕਰ ਦਿੰਦਾ, ਮੈਂ ਨਾਲ ਖਤਮ ਕਰਕੇ ਤੁਹਾਡੇ ਹਿੰਦੀ ਨਾਲ ਕਰਦਾ। ਜਿਹੜੀ ਪਾਰਟੀ ਇਮਾਨਦਾਰੀ ਦੀ ਮਿਸਾਲ ਦੇ ਕੇ ਆਈ ਸੀ, ਕਹਿੰਦੇ ਉਹ ਆਪ ਹੀ ਐਕਸਪੋਜ਼ ਹੋਣ ਲੱਗ ਚੁੱਕੀ ਹੈ। ਪਹਿਲਾਂ ਕੁਲਵੰਤ ਸਿੰਘ ਉਹਨਾਂ ਨੂੰ ਈਡੀ ਨੇ ਜਿਹੜਾ ਹੈ ਆ ਕੇ ਉੱਥੇ ਛਾਪੇਮਾਰੀ ਕੀਤੀ ਤੇ ਹੁਣ ਗੱਜਰ ਮਾਜਰਾ ਹੋਣ ਲੱਗ। ਕੌਣ ਕਹਿ ਰਿਹਾ? ਕਾਂਗਰਸ ਕਹਿ ਰਹੀ ਹੈ। ਦੇਖੋ ਕਾਂਗਰਸ ਨੂੰ ਤੇ ਇੱਕ ਗੱਲ ਸਮਝ ਲੈਣੀ ਚਾਹੀਦੀ ਆ ਕਿ ਗੋਆ ਤੋਂ ਲੈ ਕੇ ਮਹਾਰਾਸ਼ਟਰ, ਮੱਧ ਪ੍ਰਦੇਸ਼, ਕਰਨਾਟਕ, ਚਲੋ ਦੁਬਾਰਾ ਤਾਂ ਉਹਨਾਂ ਦੀ ਸਰਕਾਰ ਬਣ ਗਈ, ਕਿੰਨੀਆਂ ਕਾਰਵਾਈਆਂ ਇਹਨਾਂ 'ਤੇ ਕਿਸ ਤਰੀਕੇ ਨਾਲ, ਓਪਰੇਸ਼ਨ ਲੋਟਸ ਤੋਂ ਲੈ ਕੇ ਈਡੀ ਅਤੇ ਗਾਂਧੀ ਪਰਿਵਾਰ ਤੱਕ ਗਈ ਆ। ਅਤੇ ਉਦੋਂ ਕਾਂਗਰਸ ਕਿਉਂ ਕਹਿੰਦੀ ਆ ਵੀ ਈਡੀ ਦੀ ਜਦੋਂ ਗਾਂਧੀ ਪਰਿਵਾਰ 'ਤੇ ਕਾਰਵਾਈ ਕਰਦੀ ਆ ਵੀ ਇਹ ਗਲਤ ਹੈ, ਮੈਂਡੇਟਾ ਹੈ, ਅਤੇ ਕਿਆ ਕਾਂਗਰਸ ਨੂੰ ਲੱਗਦਾ ਹੈ ਵੀ ਜਿਹੜੀ ਭਾਜਪਾ ਜਿਹੜੀ ਜਿਸ ਤਰੀਕੇ ਨਾਲ ਮਿਸਯੂਜ, ਹਜੇ ਤਾਂ ਭੁਪੇਸ਼ ਬਘੇਲ ਦੇ ਬਾਰੇ 3 ਦਿਨ ਪਹਿਲਾਂ ਦੀ ਗੱਲ ਹੀ ਆ, ਹਜੇ ਨਵੀਂ ਆ, ਛੱਤੀਸਗੜ੍ਹ ਵਾਲੇ ਮੁੱਖ ਮੰਤਰੀ ਕਾਂਗਰਸ ਦੇ ਹੀ ਆ, ਜੇ ਕਾਂਗਰਸ ਨੂੰ ਲੱਗਦਾ ਹੈ ਵੀ ਬੀਜੇਪੀ ਸਾਰਾ ਕੁਛ ਠੀਕ ਕਰ ਰਹੀ ਹੈ ਤੇ ਫਿਰ ਛੱਤੀਸਗੜ੍ਹ 'ਚ ਚੀਕਾਂ ਕਿਉਂ ਮਾਰ ਰਿਹਾ? ਹਾਂਜੀ, ਮੈਂ ਪਹਿਲਾਂ ਹੀ ਕਿਹਾ ਨਾ, ਇਹ ਜਿਹੜਾ ਮੈਟਰ ਹੈ ਜੋ ਮੈਨੂੰ ਪ੍ਰਾਈਮਾ ਫੇਸੀ ਪਤਾ ਲੱਗਿਆ ਕਿ ਉਹ ਤੇ ਇਹਨਾਂ ਦਾ ਮਸਲਾ ਡੈਫੀਨੇਟਲੀ ਬਹੁਤ ਪੁਰਾਣਾ ਸੀਗਾ, ਲੇਕਿਨ ਜਿਸ ਜੋ ਐਟੀਟਿਊਡ, ਜੋ ਵਰਤਾਰਾ ਈਡੀ ਦਾ ਇਸ ਟਾਈਮ ਹੈਗਾ ਆ, ਡੈਫੀਨੇਟਲੀ ਉਹ ਸ਼ੱਕ ਦੇ ਘੇਰੇ 'ਚ ਆ, ਵੈਂਡੇਟਾ ਪੋਲਿਟਿਕਸ ਵੱਲ ਵੀ ਇਸ਼ਾਰਾ ਕਰਦਾ। ਅਜੇ ਤੱਕ ਤੇ ਮੇਰੇ ਤੁਹਾਡਾ ਮੀਡੀਆ ਦੇ ਰਾਹੀਂ ਤੇ ਮੈਨੂੰ ਹਜੇ ਇਹੀ ਪਤਾ ਲੱਗਿਆ ਹੈ ਵੀ ਉਹਨਾਂ ਨੂੰ ਅਰੈਸਟ ਕਰਕੇ ਲਿਜਾਇਆ ਗਿਆ ਜਾਂ ਅਰੈਸਟ, ਤੇ ਡੈਫੀਨੇਟਲੀ ਅਗਲੀ ਡਿਵੈਲਪਮੈਂਟ ਕੀ ਹੈ, ਕਿਉਂਕਿ ਮੈਂ ਵੀ ਇੱਕ ਮੀਟਿੰਗ 'ਚੋਂ ਸਿੱਧਾ ਤੁਹਾਡੇ ਕੋਲ ਆ ਗਿਆ। ਕੋਈ ਪੁਰਾਣਾ, ਮੈਂ ਉਹਦੇ ਬਾਰੇ ਬਹੁਤ ਡਿਟੇਲ 'ਚ ਨਹੀਂ ਜਾਣਦਾ। ਨਵਜੋਤ ਸਿੰਘ ਸਿੱਧੂ ਪਹਿਲਾਂ ਮੋਦੀ ਸਾਹਿਬ ਦੇ ਤਾਰੀਫ ਕਰਦਾ ਸੀ ਤੇ ਡਾਕਟਰ ਮਨਮੋਹਨ ਸਿੰਘ ਸਭ ਤੋਂ ਸਤਿਕਾਰਿਤ ਇਕਨੋਮਿਸਟ ਰਹੇ, ਉਹਨਾਂ ਨੂੰ ਕੀ ਕਹਿੰਦਾ ਮੌਨ ਮੋਹਨ ਸਿੰਘ, ਫਿਰ ਜਿੱਦਣ ਮੌਨ ਮੋਹਨ ਸਿੰਘ ਦੇ ਪੈਰਾਂ 'ਚ ਡਿੱਗ ਗਿਆ ਤੇ ਉਦੋਂ ਮੋਦੀ ਸਾਹਿਬ ਨੂੰ ਗਾਲਾਂ ਕੱਢਣ ਲੱਗ ਗਿਆ, ਜਿੱਦਣ ਰਾਹੁਲ ਗਾਂਧੀ ਨੂੰ ਪੱਪੂ ਕਹਿੰਦਾ ਸੀ ਤੇ ਸੋਨੀਆ ਗਾਂਧੀ ਬਾਰੇ ਜੋ ਸ਼ਬਦਾਵਲੀ ਵਰਤੀ ਆ ਨਵਜੋਤ ਸਿੱਧੂ ਨੇ, ਮੈਂ ਤੇ ਵਰਤ ਵੀ ਨਹੀਂ ਸਕਦਾ, ਮੇਰਾ ਤੇ ਇੰਨਾ ਘਟੀਆ ਲੈਵਲ ਨੀਗਾ। ਸੋ ਨਵਜੋਤ ਸਿੰਘ ਸਿੱਧੂ ਦੀ ਕ੍ਰੈਡੀਬਿਲਟੀ ਕੀ ਹੈ? ਇਹ ਸਾਰੇ, ਮੈਂ ਨਵਜੋਤ ਸਿੰਘ ਸਿੱਧੂ ਹੀ ਕਿਉਂ, ਤਮਾਮ ਵਿਰੋਧੀ ਧਿਰਾਂ ਹੁਣ ਗਵਰਨਰ ਦੇ ਪਿੱਛੇ ਜਾ ਕੇ ਲੁਕਦੀਆਂ ਹੈ, ਪੰਜਾਬ ਦੇ ਲੋਕਾਂ ਨੂੰ ਤਾਂ ਫੇਸ ਇਹ ਕਰ ਨਹੀਂ ਸਕਦੇ, ਗਵਰਨਰ ਦੇ ਰਾਹੀਂ ਯਾਨੀ ਕਿ ਭਾਜਪਾ ਦੇ ਰਾਹੀਂ ਚਾਹੁੰਦੇ ਆ ਕਿ ਸਾਡੀ ਕੋਈ ਰਾਜਨੀਤੀ ਜਿਹੜੀ ਆ ਉਹ ਦੁਕਾਨ ਚੱਲ ਜੇ, ਤੇ ਗਵਰਨਰ ਨੂੰ ਵੀ ਜਿਸ ਤਰੀਕੇ ਨਾਲ ਸੁਪਰੀਮ ਕੋਰਟ 'ਚ ਮੂੰਹ ਦੀ ਖਾਣੀ ਪਈ ਆ, ਇਹਨਾਂ ਸਾਰਿਆਂ ਦੇ ਮੂੰਹ 'ਤੇ ਚਪੇੜ ਵੱਜੀ ਆ। ਪੰਜਾਬ ਸਰਕਾਰ ਅਕਾਊਂਟੇਬਿਲਟੀ ਨਾਲ ਕੰਮ ਕਰ ਰਹੀ ਆ, ਸਾਡੇ ਕੋਲ ਲੁਕਾਉਣ ਲਈ ਕੁਛ ਨਹੀਂ, ਪੰਜਾਬ ਦਾ ਦਰਦ ਮਾਨ ਸਾਹਿਬ ਦੇ ਮਨ 'ਚ ਆ ਔਰ ਝਲਕਦਾ, ਔਰ ਉਸ ਦਰਦ ਨੂੰ ਲੈ ਕੇ ਇਮਾਨਦਾਰੀ ਨਾਲ ਕੰਮ ਕਰ ਰਹੇ। ਹਾਂਜੀ, ਤੁਸੀਂ ਦੱਸੋ। ਦੇਖੀਏ, ਜੋ ਆਮ ਆਦਮੀ ਪਾਰਟੀ ਕੇ MLA ਕਾ ਇਸ਼ੂ ਹੈ, ਡੈਫੀਨੇਟਲੀ ਇਹ ਇੱਕ ਬਹੁਤ ਪੁਰਾਣਾ ਕੇਸ ਹੈ ਜੋ ਆਮ ਆਦਮੀ ਪਾਰਟੀ ਮੈਂ ਆਨੇ ਸੇ ਪਹਿਲੇ ਉਨਕੇ ਉੱਪਰ ਚੱਲ ਰਹਾ ਥਾ, ਔਰ ਉਸਮੇ ਪਹਿਲੇ ਵੀ ਉਨਕੀ ਪੂਛਤਾਛ ਹੋ ਚੁੱਕੀ ਹੈ, ਲੇਕਿਨ ਜਿਸ ਤਰੀਕੇ ਸੇ ED ਨੇ ਕਾਰਵਾਈ ਕੀ ਹੈ, ਡੈਫੀਨੇਟਲੀ ਇਸਕੋ ਜਸਟੀਫਾਈ ਨਹੀਂ ਕੀਆ ਜਾ ਸਕਦਾ, ਕਿਉਂਕਿ ਅਗਰ ਕਿਸੇ ਕੋ ਸੰਮਨ ਦੇ ਕੇ ਵੀ ਬੁਲਾਇਆ ਜਾ ਸਕਦਾ ਹੈ, ਉਹ ਉਸਮੇ ਉਹ ਭਾਗਨੇ ਵਾਲੇ ਥੋੜ੍ਹੀ ਹੈ, ਉਹ ਤਾਂ ਬੜੇ ਕਾਰੋਬਾਰੀ ਆਲਰੇਡੀ ਪੁਰਾਣੇ ਕਾਰੋਬਾਰੀ। ਹਾਂ, ਵੋਹੀ ਮੈਂ ਕਹਿ ਰਹਾ ਹੂੰ, ਜੋ ਇੱਕ ਤਰੀਕਾ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਕਾ, ਡੈਫੀਨੇਟਲੀ ਉਹ ਸ਼ੱਕੇ ਦਾਇਰੇ ਮੈਂ। ਨਹੀਂ, ਹਜੇ ਤੇ 27 ਚੋਂ 22 ਬਿੱਲ ਉਹਨਾਂ ਨੇ ਪਾਸ ਕਰਕੇ ਭੇਜੇ ਆ, 5 ਹਜੇ ਉਹਨਾਂ ਵੱਲ ਹਜੇ ਪੈਂਡਿੰਗ ਆ, ਪਰ ਗੱਲ ਬਿੱਲ ਪੈਂਡਿੰਗ ਦੀ ਨਹੀਂ। ਅੱਜ ਸੁਪਰੀਮ ਕੋਰਟ ਨੇ ਕੀ ਕਿਹਾ? ਸੁਪਰੀਮ ਕੋਰਟ ਨੇ ਕਿਹਾ ਜਿਸ ਦਿਨ ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਆ ਜਾਂਦੀ ਗਵਰਨਰ ਦੇ ਖਿਲਾਫ, ਉਦਣ ਹੀ ਬਿੱਲ ਪਾਸ ਕਰ ਦਿੰਦੇ ਹੋ, ਯਾਨੀ ਕਿ ਤੁਹਾਡੀ ਨੀਅਤ ਔਰ ਨੀਤੀ ਦੋਨੋਂ ਗਵਰਨਰ ਸਾਹਿਬ ਦੀਆਂ ਖੋਟੀਆਂ। ਹਾਂਜੀ, ਹਿੰਦੀ ਹਿੰਦੀ 'ਚ, ਹਾਂਜੀ, ਲਾਸਟ ਪੰਜਾਬੀ ਫਿਰ ਤੁਹਾਡੀ। ਕਿਆ ਕਹਾ? ਤੇਰੀ ਵਾਰੀ ਨਹੀਂ ਆਉਣੀ ਕਾਕਾ, ਤੁਸੀਂ ਉਹ ਆਉਂਦੇ ਨਾ ਸਾਰਾ ਪਿੰਡ ਮਰ ਜੇ ਸਰਪੰਚੀ ਮਜੀਠੀਆ ਨੂੰ ਨਹੀਂ ਮਿਲਣੀ, ਤੇ ਉਹ ਹਾਲ ਹੈ।
ਇਹ ਸਰਪੰਚੀ ਇਹਨਾਂ ਨੂੰ ਮਿਲਣੀ ਹੈ, ਜਿੰਨੇ ਮਰਜ਼ੀ ਗਵਰਨਰ ਦਾ ਸਹਾਰਾ ਲੈ ਲੈਣ, ਭਾਜਪਾ ਦੇ ਅਮਿਤ ਸ਼ਾਹ ਦੇ ਗੋਡੇ ਘੁੱਟ ਲੈਣ।